ਇੰਨਾ ਨਹੀਂ ਜਾਣਦਾ ਮੈਂ ਤਾਂ ਸਿਰਫ ਗੜ ਜਾਣਦਾ ਅਗਲਾ ਨਹੀਂ ਪਤਾ ਮੈਂ ਤਾਂ ਬਦਲ ਲੱਖ ਮੰਗਣ ਤੇ 50,000 ਰੁਪਏ ਲਿਆਉਣਾ ਬੰਦਾ ਅੱਗੋਂ ਪਸੰਦ ਕਰਨਾ ਹੁੰਦਾ ਅਗਲੇ ਆ ਕਿਉਂ ਜੀ ਤੁਸੀਂ ਹੁਣ ਭਾਵੇਂ ਮੈਂ ਤੁਸੀਂ ਮੈਨੂੰ ਨਾ ਦੱਸ ਦਿਓ ਤੇ ਆਤਰੀ ਤਾਂ ਬਾਟੀ ਸਾਹਿਬ ਕਿਹੜਾ ਟਾਇਰ ਪਸੰਦ ਕੀਤਾ ਜੇ ਉਹ ਇਦਾਂ ਬਰਸੇਰ ਸਿਗਰਟ यार कूलर का मुंह दौरा करो पानी पीना है आ जा मियां बोतल में पीने ਟਾਇਰ ਜੀ ਆ ਪਸੰਦ ਕੀਤੇ ਨੇ ਤੇ 65,000 ਰੁਪਏ ਦੀ ਜਨਾਬ ਸਾਨੂੰ ਚੌਕੜਾ ਡਿਆ ਹੈ ਘਰੋਂ ਦਾ ਆਇਆ ਅਸਾਂ ਜਨਾਬ 2 ਟਾਇਰ ਪਵਾਉਣ ਤੇ ਮਦਰ ਬੱਡੀ ਸਾਹਿਬ ਦੀ ਫਰਮਾਇਸ਼ ਤੇ ਜਨਾਬ ਚਾਰੇ ਟਾਇਰ ਚੇਂਜ ਕਰਾ ਰਹੇ ਹਾਂ ਜੀ। ਇਹ ਕੀ ਦੁਕਾਨ ਦਾ ਨਾਮ ਹੈ ਪੁੱਤਰ? ਮੁਹੰਮਦ ਸ਼ਕੀਲ ਮੁਹੰਮਦ ਸ਼ਕੀਲ ਦੀ ਦੁਕਾਨ ਹੈ ਜੀ ਇੱਥੇ ਚੌਕ ਮੇਥਲੇ ਤੇ ਆਏ ਆ ਜੀ। ਨਾਲ ਪਿਛਲੇ ਚਾਰੇ ਟਾਇਰ ਉਹਨਾਂ ਨਾਲ ਰੱਖ ਲਏ ਨੇ ਤੇ ਇਸਮਾਈਲ ਦਾ ਰੇਟ ਵੀ ਨਹੀਂ ਦੱਸਣਾ ਕਿਸੇ ਹੋਰ ਨੂੰ ਕੀ ਆਂਦੇ ਨੇ ਮੜਸਨ ਨਹੀਂ ਇਸਮਾਈਲ ਦਾ